ਆਹ ਦੇਖੋ ਜੀ ਕਿੰਨੀ ਛੋਟੀ ਰੋਡ ਆ, ਥੱਲੇ ਐ ਬਿਲਕੁਲ ਨਾਲ ਹੀ ਪਾਣੀ ਨਿਕਲਦਾ ਪਿਆ। ਨੀਵਾਂ ਏਰੀਆ, ਇੱਥੇ ਪਾਣੀ ਇਕੱਠਾ ਹੋ ਜਾਂਦਾ ਹੋਣਾ ਜਦੋਂ ਜ਼ਿਆਦਾ ਮੀਂਹ ਪੈਂਦਾ ਹੋਣਾ। ਬਹੁਤ ਨੀਵੀਂ ਥਾਂ ਦੇਖੋ ਇੱਥੇ। ਇੱਥੇ ਰੋਡ ਸਾਰੀ ਹੈਗੀ ਸੱਪ ਵਾਂਗੂ, ਜਿਹਨੂੰ ਕਹਿੰਦੇ ਵਾਈਂਡਿੰਗ ਰੋਡ। ਐਂ ਸੱਪ ਨਹੀਂ ਹੁੰਦਾ ਜਿੱਦਾਂ, ਸਾਰੀ ਇੱਦਾਂ ਹੀ ਘੁੰਮਦੀ ਰੋਡ ਇੱਥੇ ਸਾਰੀ। ਅਸੀਂ ਕੱਚੇ ਰਾਹ 'ਤੇ ਆਏ ਹਾਂ ਥੱਲੇ। ਹੁਣ ਇੱਥੇ ਅਸੀਂ ਦੇਖਣ ਆਏ ਵੀ ਕੀ ਹਿਸਾਬ ਕਿਤਾਬ ਆ ਇੱਥੇ।
ਬੁਲਟ ਦੀ ਆਵਾਜ਼ ਐ ਪੂਰੀ ਗੂੰਜਦੀ ਇੱਥੇ ਤੇ ਇਹੋ ਜਿਹੇ ਏਰੀਆ ਵਿੱਚ, ਕਿਉਂਕਿ ਜਿਹੜੀ ਆਵਾਜ਼ ਆ ਇੱਥੋਂ ਬਾਊਂਸ ਬੈਕ ਹੁੰਦੀ ਪਹਾੜਾਂ ਤੋਂ ਫਿਰ, ਤੇ ਪੂਰੀ ਡੁਗ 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 ਐ ਪੂਰੀ ਵਧੀਆ ਹੁੰਦੀ ਇੱਥੇ ਆ ਕੇ ਦੇਖੋ ਤੁਸੀਂ। ਹਾਂਜੀ ਅਸੀਂ ਇੱਥੇ ਰੁਕੇ ਸੀਗੇ ਰਸਤੇ 'ਚ ਇੱਕ ਜਗ੍ਹਾ ਪਤਾ ਕਰਨ ਕਿ ਇੱਥੇ ਲੌਜ ਹੈਗੀਆਂ ਰੁਕਣ ਵਾਸਤੇ, ਤੇ ਉਹਨਾਂ ਦਾ ਕੀ ਹਿਸਾਬ ਕਿਤਾਬ ਆ ਉਹ ਪਤਾ ਕੀਤਾ ਉੱਥੋਂ। ਤੁਹਾਨੂੰ ਮੈਂ ਡਿਟੇਲ ਦੇਖਦਾ, ਜਿਹੜੀ ਤੁਹਾਨੂੰ ਡਿਟੇਲ ਪਾ ਦਾਂ ਦੀਆਂ ਵਿੱਚ ਉਹਦੇ ਉੱਥੇ ਤੁਸੀਂ ਆਪਣੇ ਟੈਂਟ ਲਾ ਕੇ ਰਹਿ ਸਕਦੇ ਆ, ਤੇ ਜੇ ਟੈਂਟ ਨਹੀਂ ਲਾਉਣਾ ਤੇ ਉਹਨਾਂ ਦੇ ਲੌਜ ਹੈਗੇ ਸਾਰੇ, ਤੁਸੀਂ ਵੈਬਸਾਈਟ ਤੋਂ ਦੇਖ ਲਿਓ। ਨਹੀਂ ਤੇ ਤੁਸੀਂ ਮੋਟਰਸਾਈਕਲ 'ਤੇ ਜਾਂ ਕਾਰ 'ਤੇ ਜਾਂ ਤੁਸੀਂ ਜਿੱਦਾਂ ਵੀ ਆਏ ਆ ਤੇ ਤੁਸੀਂ ਆ ਕੇ ਆਪਣਾ ਟੈਂਟ ਹਾਇਰ ਕਰਕੇ 20 ਬੰਦੇ ਦਾ ਪਰ ਨਾਈਟ ਜਗ੍ਹਾ ਲੈਂਦੇ, ਗਰਾਊਂਡ ਹੈਗੀ ਖੁੱਲੀ, ਤੁਸੀਂ ਆ ਕੇ ਆਪਣਾ ਬਾਰਬੀਕਿਊ ਕਰਨਾ, ਕੁਛ ਵੀ ਫਾਇਰ ਪਿੱਟ ਦਾ ਵੀ ਸਮਾਨ ਹੈਗਾ ਇਹਨਾਂ ਕੋਲ ਸਾਰਾ, ਬੋਨ ਫਾਇਰ ਕਰਨੀ ਜਿੱਦਾਂ, ਤੇ ਆ ਕੇ ਬਸ $20 ਲੈਂਦੇ ਐਡਲਟ ਦੇ ਤੇ $10 ਬੱਚਿਆਂ ਦੇ। ਟੈਂਟ ਲਾਓ, ਆਰਾਮ ਨਾਲ ਰਹੋ ਆਪਣਾ ਤੁਸੀਂ ਆ ਕੇ ਉੱਥੇ ਰਾਤੀ, ਤੇ ਵਧੀਆ ਬਹੁਤ ਵਧੀਆ ਜਗ੍ਹਾ, ਪਿੱਛੇ ਨਾਲੇ ਨਹਿਰ ਆ ਪਿਛਲੇ ਪਾਸੇ ਉਹਨਾਂ ਦੇ, ਤੇ ਬਹੁਤ ਵਧੀਆ ਜਗ੍ਹਾ, ਨਵੀਂ ਜਗ੍ਹਾ ਪਤਾ ਲੱਗੀ, ਪਤਾ ਨਹੀਂ ਸੀਗਾ ਇੱਥੇ ਵੀ ਇਹ ਚੀਜ਼ ਹੈਗੀ ਆ। ਚੀਨੇ ਮੱਛੀਆਂ ਫੜਨ ਲੱਗੇ ਇੱਥੇ, ਇਹ ਮੱਛੀਆਂ ਫੜ ਕੇ ਇਹਨਾਂ ਨੇ ਇੱਥੋਂ ਹੀ ਫਰੀ ਦੀਆਂ ਮੱਛੀਆਂ ਫੜਨੀਆਂ, ਇੱਥੋਂ ਹੀ ਖਾ ਲੈਣੀਆਂ ਇਹਨਾਂ ਨੇ। ਆਹ ਦੇਖੋ ਕਿੰਨੀ ਪਤਲੀ ਰੋਡ ਆਊਗੀ ਇੱਥੋਂ, ਤੇ ਇੱਕ ਟਾਈਮ ਤੇ ਇੱਕ ਹੀ ਚੀਜ਼ ਲੰਘ ਸਕਦੀ। ਆਹ ਦੇਖੋ ਜੀ ਕਿੱਦਾਂ ਦਾ ਪੱਥਰ ਇੱਥੇ, ਆ ਵੀ ਬਹੁਤ ਜ਼ਿਆਦਾ ਨੈਰੋ ਰੋਡ ਆ, ਉਹਨਾਂ ਨੇ ਪਿੱਛੇ ਲਾਇਆ ਹੀ ਹੋਇਆ ਸੀ ਗਿਵਵੇ ਦਾ ਨਿਸ਼ਾਨ, ਤੇ ਵੀ ਇੱਥੋਂ ਇੱਕ ਜਣਾ ਹੀ ਲੰਘ ਸਕਦਾ ਇੱਕ ਟਾਈਮ ਤੇ, ਜਿਹੜਾ ਪਹਿਲੋਂ ਆ ਗਿਆ ਰੁਕੇ ਦੂਜੇ ਨੂੰ ਰਸਤਾ ਦੇਵੇ ਉੱਥੇ ਆ ਕੇ। ਚਲੋ ਆਪਾਂ ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ ਵਿੱਚ, ਤੇ ਕੈਮਰੇ ਦੀ ਬੈਟਰੀ ਖ਼ਤਮ ਹੋਣ ਵਾਲੀ ਆ, ਤੇ ਫਿਰ ਤੁਹਾਨੂੰ ਮੈਂ ਹੋਰ ਵੀਡੀਓ ਬਣਾ ਕੇ ਦਿਖਾਊਂਗਾ। ਟ੍ਰਿਪ ਅਜੇ ਬਹੁਤ ਲੰਬਾ, ਪਰ ਇਹ ਕਿ ਇਹਦੀ ਬੈਟਰੀ ਹੁਣ ਛੇਤੀ ਖ਼ਤਮ ਹੋਣ ਲੱਗੀ ਆ, ਤੇ ਜਿੰਨਾ ਵੀ ਤੁਹਾਨੂੰ ਮੈਂ ਦਿਖਾ ਸਕਦਾ ਤੁਹਾਨੂੰ ਮੈਂ ਵੀਡੀਓ ਦਿਖਾ ਦੂੰਗਾ ਇੱਥੇ। ਚੰਗਾ ਜੀ, ਮਿਲਦੇ ਹਾਂ ਆਪਾਂ ਕਿਸੇ ਅਗਲੀ ਵੀਡੀਓ ਵਿੱਚ।